ਘਰ ਦੇ ਕਦੀ ਬੱਚੇ ਤੁਹਾਡੀ ਬਾਹਰ ਆਉਂਦੀ ਆ ਆਪਣੀ ਜਗ੍ਹਾ ਤੇ ਜਾ ਰਹੀ ਆ ਖੜੇ ਨੂੰ ਜਿਹੜੇ ਪਿਛਲੀ ਸਾਈਡ ਤੋਂ ਵੀ ਅੰਦਰ ਪੜਾਲ ਜਾਂਦੇ ਹੋ ਰਿਲੀਜ਼ ਕਰੋ ਫਾਇਰ ਸਭ ਗੈਰ ਭਾਸ਼ਾ ਦੇ ਵਿੱਚ ਪ੍ਰੇਅਰ ਕਰਾਂਗੇ ਮੁਕਤੀਆਂ ਦੇ ਨਾਲ ਮੁਕਤੀਆਂ ਦੇ ਨਾਲ ਸ਼ਰਧਾ ਨੂੰ ਕਰਨਾ ਸ਼ੁਰੂ ਕਰੋ ਮੈਂ ਚੁੱਕ ਮੇਰੇ ਗਲੇ ਦੀ ਬਾਤ ਜ਼ੋਰ ਨਹੀਂ ਲੱਗਣਾ ਜਿੰਨਾ ਮੇਰੇ ਗਲੇ ਦਾ ਹੱਡੀਆਂ ਦੇ ਰੋਗ ਜਾਣ ਤੁਸੀਂ ਬੋਲੋ ਆਮੀਨ ਹੱਡੀਆਂ ਦੇ ਰੋਗ ਜਾਣ ਹੱਡੀਆਂ ਦੇ ਰੋਗ ਜਾਣ ਬੀਪੀ ਦੇ ਰੋਗ ਜਾਣ ਸ਼ੂਗਰ ਦੇ ਰੋਗ ਜਾਣ ਨਿਕੋਲੀਅਨ ਰੋਗ ਜਾਣ ਐਕਸੀਡੈਂਟ ਹੱਡੀਆਂ ਚੱਲਦੀਆਂ ਸ਼ੁਰੂ ਹੋ ਜਾਣ ਐਕਸੀਡੈਂਟ ਹੱਡੀਆਂ ਚੱਲਦੀਆਂ ਸ਼ੁਰੂ ਹੋ ਜਾਣ ਆਮੇਨ ਨਿਕੋਲੀਆ ਚਾਹੀ ਆਮੇਨ ਡਿਪਰੈਸ਼ਨ ਚਾਹੀ ਆਮੇਨ ਤਾਤੂ ਬਣਾ ਚਾਹੀ ਆਮੇਨ ਤਾਤੂ ਬਣਾ ਚਾਹੀ ਆਮੇਨ ਸਭ ਰਿਲੀਜ਼ ਕਰੋ ਫਾਇਰ ਸਭ ਦਾ ਫਾਇਰ ਹੋਲੀ ਗੋਸ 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 ਦੀ ਮੁੰਨ ਨਾ ਨਾ ਲੱਗ ਕੇ ਤੇ ਸੰਗ ਨਾ ਨਾ ਦੀ ਬੁਰੀ ਦੇ ਕੇ ਮਮਾ ਸਟੈਪ ਤੇ ਵੀ ਨਹੀਂ ਤਾਂ ਬਲੀ ਕੇ ਵੀ ਨਹੀਂ ਨਾ ਨਾ ਬਲੀ ਕੇ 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 ਆਪਣੀ ਬੋਡੀ ਨੂੰ ਚੈੱਕ ਕਰਦੇ ਜਾਓ ਜਮਾ ਕਰੀ ਆਪਣੀ ਬੋਡੀ ਨੂੰ ਚੈੱਕ ਕਰਦੇ ਜਾਓ ਰਿਲੀਜ਼ ਕਰੋ ਫਾਇਰ ਤੇਰੇ ਬੱਡੀ ਵਿੱਚ ਹੱਥ ਰੱਖ ਕੇ ਖੜੇ ਨਾ ਕਰ ਡਾਕਟਰ ਬਿਮਾਰੀ ਆਪਣੇ ਪੇਟ ਵਾਲੀ ਜਗ੍ਹਾ ਤੇ ਹੱਥ ਰੱਖੋ ਮਾਈਗ੍ਰੇਨ ਤੇ ਹੱਥ ਰੱਖੋ ਰਿਸਾ ਨੂੰ ਡਾਕਟਰ ਪੱਤਰੀਆਂ ਨੂੰ ਡਾਕਟਰ ਬਾਥਰੂਮ ਤਾਲੀ ਬੱਤ ਕੇ ਬਾਹਰ ਹੁਕਮ ਦਿਓ ਪੁਲਿਸ ਕੇ ਸਾਰੇ ਡਾਕਟਰ ਜਿਹਨਾਂ ਦੇ ਪੇਟ ਵਿੱਚ ਪ੍ਰੋਬਲਮ ਸ਼ੁਰੂ ਹੋ ਚੁੱਕੀ ਜਾਣੀ ਪੇਟ ਤੇ ਹੱਥ ਰੱਖ ਕੇ ਡਾਕਟਰ ਬ੍ਰੇਨ ਨੂੰ ਬਲੱਡ ਆਫ ਜੀਸਸ ਜਿਹਨਾਂ ਦੇ ਲੱਗ ਚੁੱਕਾ ਰਿਲੀਜ਼ ਕਰੋ ਫਾਇਰ ਫਾਇਰ ਸਭ ਦਾ ਫਾਇਰ ਜਿਹੜੇ ਬਹੁਤ ਜਿਹੜੇ ਉਹਨਾਂ ਨੂੰ ਫ੍ਰੀ ਨਹੀਂ ਜੇ ਬੋਲੋਗੇ ਤਾਂ ਫ੍ਰੀ ਹੋਗੇ ਜਿਹੜੇ ਲੋਕ ਬੋਲਦੇ ਉਹ ਫ੍ਰੀ ਨਹੀਂ ਹੋਣਗੇ ਲਾਈਟੀਅਰ ਬੰਦੇ ਵਿੱਚ ਕੋ ਬੰਦੇ ਨੂੰ ਪ੍ਰੇਅਰ ਕਰੋ ਤਾਂ ਬੋਲੋ ਗੁੱਜੀ ਬਾਅਦ ਚ ਪ੍ਰੇਅਰ ਕਰੋ ਤੁਹਾਡੇ ਆਉਂਦਾ ਮਤਲਬ ਤਾਂ ਕਿ ਜੇ ਤੁਸੀਂ ਪ੍ਰੇਅਰ ਕਰੋਗੇ ਆਪਣੇ ਹੱਥ ਸਿੱਧੇ ਕਰੋ ਮੁੱਕੀਆਂ ਦੇ ਨਾਲ ਹੱਥ ਕੱਢੋ ਬਾਹਰ ਆਪਣੇ ਹੱਥ ਬਾਹਰ ਕੱਢੋ
मुखिया के नाल डॉक्टर विष्णु सब मेरे पति ने शॉट मेरे मेरे पेट को शॉट मेरी किडनी को शॉट मेरे फेफड़े को शॉट मेरे लीवर को शॉट फायर फायर होली गोस्ट होली गोस्ट होली गोस्ट सब लोग उल्टिया के द्वारा खेल के द्वारा दुष्ट आत्मा निकल के द्वारा वापस लाओ सब लोग मेरे पति की लड़ाई करोगे ये दुष्ट आत्मा बाहर जा नशा करोगे ये दुष्ट आत्मा बाहर जा सब लोग अच्छे से के सर का जान रिसालिया पत्रिया भाई फायदा रिसालिया पत्रिया भाई फायदा सर बोलो आप निकली क्या इस बोले आप ही सर बोले भाई फायदा भाई फायदा चादू पहना जाए चादू पहना जाए चबी तो स्टार पर जाए रो जाए चबी तो स्टार पर जाए रो चबी तो स्टार पर जाए रो जाए चबी तो स्टार पर जाए रो जाए जाए रो जाए जाए रो जाए ये तड़ाक भी नहीं बचा तो मैं कभी फ्री नहीं किसी से आप इतनी बोल रही तो सिर्फ फ्री नहीं होना चाहते और चिवाल में जब इतने बोले पैसे दे जादू टोड़ाया जा रहा वाह जिन्हें दे कर जो पैसे चोक के जोड़े लोग ले जाने तारे मांग के उन्हें ऊपर जादू टोड़ा कर देने मैं कब फ्री हो रहे नहीं अमीन जिन्हें दे करते पैसे दे जादू टोड़ा मैं कब फ्री नहीं अमीन पढ़े ना प्रेयर बच प्रेयर रोकने नहीं प्रेयर बारह बजे तक प्रेयर चले बारह मिनट टच समाप्त होएगी अच्छा पंद्रह मिनट प्रेयर चलनी प्रेयर के ने बंद नहीं करनी बैठो जवान से लाउडी बाहर बंद हो रही है अभी कोई पैर ने ब्लीडिंग हो रही है ठीक हो रही है कोई पैर ने जगा दिया उन्हें ब्लीडिंग हो रही है अपना हाथ हिलाओ कोई पैर ने जगा दिया ब्लीडिंग हो रही है अगली साइड जाओ अकेले के ब्लेंडियर ब्लीडिंग हो रही क्या सिस्टर नो ब्लीडिंग वाली जल्दी पाच के लो प्रिंच बन रहा हूँ प्रिंच फिर प्रिंच सर तो बराबर कितना दे बच्चे दानी जी रिसालिया मैं क्या फ्री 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 अपने पेट का तो कोई रिसाली नहीं हूँ तुम दो जान वास्ते ब्लीडिंग वाली क्या सिस्टर दिए जगह तक के ले क्यों ब्लीडिंग एक साथ रहो अपने सर तक प्रिंच बच बन रहा हटिया ने रोज जाते हो जिन्हें तो हटी को जो भी बोलोगे दुष्ट आत्मा है जादू चोर का आत्मा जिन्हें तो कपड़े में जादू चोर दिखता फायर करो फायर उल्टिया ने दबाया खेलते दबाया खेलते दबाया ताली ने दबाया पसीने ने दबाया जिन्हें दुष्ट आत्मा बाहर आओ बाहर आओ बाहर आओ बाहर आओ बाहर आओ चिचलाओ बोली चपार आओ दुष्ट आत्मा चिचलाओ बोली चपार आओ चिचलाओ बोली चपार आओ चिचलाओ बोली चपार आओ लेकिन तुम अपन लेकिन तुम लेकिन तुम अपन जी ले जाओ रिबीना बसंत ना बना बाओ शिक्षक ने तीन दिन अगर बसंत ना बना बाओ लिबूस ना बना कर ना बना लिबूस तो को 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 लगा सका ला बिली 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 ले बले बले के बिले के बले ले ले बा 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 शा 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 आगे प्रभु कह रहे कि जिन्हें तो हाथ पैर सोंदे हो फ्री हो रहे थे अमीन कमजोर नहीं कमजोर नहीं कितने लोग जिन्हें तो हाथ पैर सोंदे अपने हाथ खड़े करो हाथ खड़े करो चेक कर सकते कितने लोग मेरे किसी ने दस्ते नहीं आ चेक करो कितने लोग नहीं हाथ हिलाओ सब अपने हाथ खड़े करो जीसस ब्लड मांगना शुरू करो जीसस ब्लड मांगो मैं प्रभु ਤੁਹਾਡਾ ਬਲੱਡ ਸਾਡੇ ਜੀਵਨ ਦੇ ਵਿੱਚ ਆਏ ਹਰ ਕੰਮ ਨੂੰ ਪੂਰਾ ਕਰੇ ਜਿਹਨਾਂ ਦੇ ਹੱਥ ਪੈਰ ਸਾਡੇ ਨੇ ਫ੍ਰੀ ਹੋ ਰਹੇ ਨੇ ਫ੍ਰੀ ਅਭੀ ਕਹਿ ਰਿਹਾ ਕੋ ਭੈਣ ਮੰਡਲੀ ਵਿੱਚ ਜਿਹਦੇ ਹੱਥਾਂ ਦੇ ਪੈਰਾਂ ਦੇ ਉੱਪਰ ਜਿਹਦੇ ਹੱਥਾਂ ਦੇ ਪੈਰਾਂ ਦੇ ਉੱਪਰ ਨੇਲ ਪੇਂਟ ਉਹਦੇ ਹੱਥਾਂ ਦੇ ਪੈਰਾਂ ਤੇ ਨੇਲ ਪੇਂਟ ਲੱਗੀ ਆ ਪ੍ਰਭ ਜੀ ਕਹਿ ਰਹੇ ਕੋ ਨੇ ਬਪਤਿਸਮਾ ਲਿਆ ਵਾ ਪਰ ਮੇਰੇ ਨਾਲ ਵਫਾਦਾਰ ਨਹੀਂ ਮੈਂ ਨਹੀਂ ਜਾਣਦਾ ਕੌਣ ਕੋਈ ਸਿਸਟਰ ਦੇ ਜਗ੍ਹਾ ਤੇ ਉਹਦੇ ਹੱਥ ਔਰ ਪੈਰ ਤੇ ਨੇਲ ਪੇਂਟ ਲੱਗੀ ਆ ਨੇਲ ਪੇਂਟ ਪ੍ਰਭ
ਬੀਬੀ ਕਹਿਣੀ ਕੋਈ ਬਾਰ ਬਾਰ ਮੇਰੇ ਦਾਸ ਦਾ ਮਜ਼ਾਕ ਉਡਾ ਰਹੀ ਆ ਪ੍ਰਭੂ ਜੀ ਕਹਿ ਰਹੇ ਕੋਈ ਜਿਹੜੀ ਵੀ ਆ ਪਰ ਮੇਰਾ ਦਾਸ ਬੋਲ ਰਿਹਾ ਕਿ ਤੂੰ ਬਹੁਤ ਜਲਦ ਤੀਜੀ ਸ੍ਰਿਸ਼ਟੀ ਵਿੱਚ ਆ ਰਹੀ ਆ ਪ੍ਰਭੂ ਜੀ ਕਹਿ ਰਹੇ ਕਿ ਬਹੁਤ ਸਾਰੇ ਲੋਕ ਜੋ ਇਸ ਮੀਟਿੰਗ ਨੂੰ ਦੇਖ ਕੇ ਹੈਰਾਨ ਨੇ ਕਿ ਕੀ ਹੋ ਰਿਹਾ ਏ ਜਿਹੜੇ ਮਜ਼ਾਕ ਉਡਾਉਂਦੇ ਨੇ ਤੁਹਾਨੂੰ ਮਿਲਣ ਵਾਸਤੇ ਆ ਰਹੇ ਨੇ ਉਹ ਵੀ ਮਸੀਹ ਬਣਨ ਵਾਸਤੇ ਜਾ ਰਹੇ ਨੇ ਇਹ ਪ੍ਰੋਫੈਸੀ ਮੈਂ ਕਰਕੇ ਜਾ ਰਹੇ ਜਿਹਨੇ ਲੋਕ ਸੋਚਦੇ ਕਿ ਸਾਡੇ ਰਿਸ਼ਤੇਦਾਰ ਸਾਨੂੰ ਮਜ਼ਾਕ ਕਰਦੇ ਨੇ ਪ੍ਰਭੂ ਜੀ ਕਹਿ ਰਹੇ ਕਿ ਬਹੁਤ ਜਲਦ ਤੁਸੀਂ ਉਹਨਾਂ ਨੂੰ ਆਪਣੇ ਨਾਲ ਦੇਖੋਗੇ ਆਮੇਨ ਉਹ ਤੁਹਾਡੇ ਨਾਲ ਖੜੇ ਹੋ ਕੇ ਗਵਾਹੀ ਦੇਣਗੇ ਆਮੇਨ ਉਹ ਤੁਹਾਡੇ ਨਾਲ ਮਿਲ ਕੇ ਪ੍ਰਭੂ ਜੀ ਕਰਕੇ ਦੂਸਰੇ ਲੋਕਾਂ ਨੂੰ ਬਚਾਉਣਗੇ ਆਮੇਨ ਤੁਹਾਡੇ ਨਾਲ ਮਿਲ ਕੇ ਪ੍ਰਭੂ ਜੀ ਕਰਕੇ ਮੇਰੇ ਨਾਮ ਨੂੰ ਉੱਚਾ ਕਰਨਗੇ ਆਮੇਨ ਤੇ ਬਿਮਾਰੀ ਤੁਸੀਂ ਜਿਹਨੂੰ ਛੂਹੋ ਗਈ ਜਗ੍ਹਾ ਤੇ ਚਾਹੇ ਉਹ ਆਸਟ੍ਰੇਲੀਆ ਵਿੱਚ ਆ ਚਾਹੇ ਸਵਿਟਜ਼ਰਲੈਂਡ ਦੇ ਵਿੱਚ ਆ ਚਾਹੇ ਇੰਗਲੈਂਡ ਦੇ ਵਿੱਚ ਆ ਤੁਸੀਂ ਤੁਸੀਂ ਛੂਹੋ ਪਰਮੇਸ਼ੁਰ ਦਾ ਆਤਮਾ ਜਗ੍ਹਾ ਤੇ ਜਾ ਕੇ ਨੂੰ ਫੀਲ ਕਰੇਗਾ ਬਿਮਾਰੀ ਤੋਂ ਪਰੇਸ਼ਾਨ ਉਹਦੇ ਮੂੰਹ ਦੇ ਵਿੱਚ ਕੋਈ ਬਿਮਾਰੀ ਆ ਉਹਦੇ ਮੂੰਹ ਦੇ ਵਿੱਚ ਕੋਈ ਪ੍ਰੋਬਲਮ ਕੋਈ ਜਗ੍ਹਾ ਤੇ ਆ ਮੈਂ ਨੀ ਜਾਣਦਾ ਕੌਣ ਆ ਜਿਹੜਾ ਵੀ ਆਪਣਾ ਹੱਥ ਹੀ ਲਾ ਕੇ ਕੀ ਸਾਈਡ ਤੇ ਆਈ ਕਿਹਦੇ ਮੂੰਹ ਦੇ ਵਿੱਚ ਰੋਗ ਆ ਕੋਈ ਮੂੰਹ ਦੇ ਵਿੱਚ ਬਿਮਾਰੀ ਆ ਕਿਹਦੇ ਮੂੰਹ ਦੇ ਵਿੱਚ ਕੋਈ ਰੋਗ ਆ ਅਗਲੀ ਸਾਈਡ ਤੇ ਜਿਹੜਾ ਵੀ ਹੱਥ ਹੀ ਲਾਓ ਹੱਥ ਹੀ ਲਾਓ ਕਿਹਦੇ ਮੂੰਹ ਦੇ ਵਿੱਚ ਰੋਗ ਮਿਲੈਕਟੀਅਰ ਕੋਈ ਮੂਮੈਂਟ ਲਈ ਵਿੱਚ ਫਟਾਫਟ ਅੱਗੇ ਲੈ ਕੇ ਆਓ ਜਲਦੀ ਜਲਦੀ ਕਿਹਦੇ ਮੂੰਹ ਦੇ ਵਿੱਚ ਬਿਮਾਰੀ ਅੱਗੇ ਹੋ ਗਈ ਅੱਗੇ ਤਾਰੀਫ ਕਰਦੇ ਜਾਓ ਤਾਰੀਫ ਕਰਦੇ ਜਾਓ ਅੱਗੇ ਲਿਆਓ ਮੈਂ ਨਾ ਬਹੁਤ ਦਵਾਈ ਖਾ ਚੁੱਕੀ ਮੇਰਾ ਮੂੰਹ ਬਹੁਤ ਜ਼ਿਆਦਾ ਖਰਾਬ ਰਹਿੰਦਾ ਜਦੋਂ ਮੈਂ ਰੋਟੀ ਖਾਣਾ ਖਾਣੀ ਉਹਦਾ ਬਹੁਤ ਮਿਰਚ ਲੱਗਦੀ ਆ ਤੁਸੀਂ ਮੈਨੂੰ ਦੱਸਿਆ ਨਹੀਂ ਆ ਤੁਸੀਂ ਮੈਨੂੰ ਦੱਸਿਆ ਨਹੀਂ ਪ੍ਰਭੂ ਜੀ ਕਹਿ ਰਹੇ ਜਗ੍ਹਾ ਦੇ ਕੋਈ ਆ ਜਿਹਦੇ ਮੂੰਹ ਦੇ ਵਿੱਚ ਪ੍ਰੋਬਲਮ ਆ ਦੇਖੋ ਮੈਂ ਕਿੱਥੇ ਆ ਮੈਂ ਇਹ ਜਗ੍ਹਾ ਤੇ ਆ ਔਰ ਪ੍ਰਭੂ ਜੀ ਉਹ ਜਗ੍ਹਾ ਦੇ ਆਤਮਾ ਦੇ ਦੁਆਰਾ ਮੈਨੂੰ ਸਾਰੀਆਂ ਗੱਲਾਂ ਕੀ ਕਰ ਰਹੇ ਆ ਪ੍ਰਭੂ ਜੀ ਕਹਿ ਰਹੇ ਕਿ ਇਸ ਜਗ੍ਹਾ ਤੇ ਬਹੁਤ ਸਾਰੀਆਂ ਭੈਣਾਂ ਜਿਹਨਾਂ ਦੇ ਨਲਾਂ ਵਿੱਚ ਦਰਦ ਆ ਨਲਾਂ ਦੀਆਂ ਦਰਦਾਂ ਵਾਲੀਆਂ ਹਿਲਾਓ ਹੱਥ ਹਿਲਾਓ ਚੈੱਕ ਕਰੋ ਚੈੱਕ ਕਰੋ ਚੈੱਕ ਕਰੋ ਹੱਥ ਚੈੱਕ ਕਰੋ ਜਿਹਨਾਂ ਦੇ ਨਲਾਂ ਵਿੱਚ ਦਰਦ ਆ ਹਿਲਾਓ ਹਿਲਾਓ ਸਭ ਤੁਹਾਨੂੰ ਦੇਖਣਾ ਚਾਹੁੰਦੇ ਨੇ ਪ੍ਰਭੂ ਜੀ ਕਹਿ ਰਹੇ ਕਿ ਬਹੁਤ ਸਾਰੇ ਸੱਪ ਜਿਹੜੇ ਮੰਡਲੀ ਦੇ ਵਿੱਚ ਆ ਜਿਹਨਾਂ ਨੂੰ ਸੁੱਤੇ ਪਏ ਸੱਪ ਦਿਖਾਈ ਦਿੰਦੇ ਹਿਲਾਓ ਹੱਥ ਹਿਲਾਓ ਹੱਥ ਹਿਲਾਓ ਹਿਲਾਓ ਜਿਹਨਾਂ ਨੂੰ ਸੱਪ ਦਿਖਾਈ ਦਿੰਦੇ ਸੁਪਨੇ ਵਿੱਚ ਅੱਗੇ ਤੁਰੇ ਆਓ ਅੱਗੇ ਤੁਰੇ ਆਓ ਅੱਗੇ ਤੁਰੇ ਆਓ ਮੈਂ ਕਿਹਾ ਉਹ ਚਰਚ ਆ ਜਿਹੜਾ ਸ਼ੈਤਾਨ ਦੀਆਂ ਧੱਜੀਆਂ ਕੀ ਕਰ ਦਿੰਦਾ ਵਾ ਆਮੀਨ ਸਭ ਤੋਂ ਪਹਿਲਾਂ ਜਿਹਨਾਂ ਦੇ ਨਲਾਂ ਵਿੱਚ ਦਰਦ ਆ ਉਹ ਖੜੇ ਰਹੋ ਨਲਾਂ ਵਾਲੀ ਜਗ੍ਹਾ ਤੇ ਹੱਥ ਰੱਖੋ ਪ੍ਰਭੂ ਦੀ ਹੀਲਿੰਗ ਤੁਹਾਡੇ ਵੱਲੋਂ ਆ ਰਹੀ ਆ ਟਿਊਨ ਪਲੇ ਕਰ ਪ੍ਰਭੂ ਟਿਊਨ ਪਲੇ ਕਰ ਆਪਣੇ ਸੰਤ ਨੂੰ ਛੱਡ ਕੇ ਕਿਧਰ ਜਾਣਾ ਸੀ ਹਾਲੇਲੂਯਾ ਆਮੀਨ ਪ੍ਰਭੂ ਦਾ ਆਤਮਾ ਮੈਨੂੰ ਦੱਸ ਰਿਹਾ ਕਿ ਜਗ੍ਹਾ ਤੇ ਕੋਈ ਕੋਈ ਲੇਡੀ ਪ੍ਰੋਬਲਮ ਦੇ ਵਿੱਚ ਆ ਕੋਈ ਲੇਡੀ ਆ ਉਹਦੀ ਪ੍ਰੋਬਲਮ ਉਹ ਆ ਕੇ ਉਹ ਦੱਸਣ ਲੱਗਿਆ ਸ਼ਰਮ ਕਰਦੀ ਕਿ ਮੈਨੂੰ ਸੰਗ ਆਉਂਦੀ ਮੈਂ ਦੱਸ ਨਹੀਂ ਸਕਦੀ ਲੇਡੀ ਪ੍ਰੋਬਲਮ ਉਹਦੀ ਬਾਥਰੂਮ ਵਾਲੀ ਜਗ੍ਹਾ ਤੇ ਦੁਬਾਰਾ ਦੁਬਾਰਾ ਪ੍ਰੋਬਲਮ ਨਿਕਲਦੀ ਆ ਦੁਬਾਰਾ ਦੁਬਾਰਾ
ठीक होंगी फिर होंगी ठीक होंगी फिर होंगी कोई सुस्त नहीं जगह दी मैं नहीं जानता कौन ओदी प्रॉब्लम ठीक होंगी फिर होंगी ठीक होंगी फिर होंगी अगली साइड तो हाथ क्यों नहीं तुम चुकन देने तू हाथ क्यों फड़ रहे हो अगली साइड तो सिस्टर इतने खड़ी है जा बैबल जिले क्या जो परमेश्वर है ऊपर आ सिस्टर ऊपर इतने ऊपर अपने हाथ थारी हिलाओ हाथ हिलाओ देखो सिस्टर ने की बात है ये जगह देखो सिस्टर आ लेडीज प्रॉब्लम बार बार उधर संतोष शर्मा दिया हुंदी आ फिर ठीक होंगी फिर दोबारा गया कितना लोग कहने सुने आ सब जीसस थैंक्स करो सब प्रभु दा आमीन किनी देर तो सिस्टर बहुत चिरां तो हुंदी आ मैं की हुंदा तो मैनू बार बार प्रॉब्लम हुंदी बार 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 चर्च जांदे तुसी हां जी ठीक है तुसी आज फ्री होना चाहते जी हां जी बस लाइन च चले जा मैं ले हैंड करना आ रहा जेड़े अगली साइड ते जणा दी प्रॉब्लम है मैं ले हैंड करा गा उन्हें ऊपर सिर्फ उन्हें लोकां दे उते जिन्ना नु मैं बुलावांगा जिन्ना दी नला च दर्द होवे अगे आ जाओ जिन्ना नु पीरियड नहीं आउंदे अगली साइड ते आओ जिन्ना दे पीरियड रुके लंबे समय तो उन्हें दे वास्ते कुछ ना मैं कह रहा अगली साइड ते आओ जिन्ना दे मेंस च पीरियड रुके आ मैं क्या तुसी आजाद होने वास्ते जा रहे जी ਸਾਡੇ ਹਿਰਮਸ ਜਿਨ੍ਹਾਂ ਦੇ ਖਰਾਬ ਹੋ ਚੁੱਕੇ ਪ੍ਰਭੂ ਜੀ ਕਹਿ ਰਹੇ ਕਿ ਅਗਲੀ ਸਾਈਡ ਤੇ ਆਓ ਜਿਨ੍ਹਾਂ ਨੂੰ ਪੀਰੀਅਡ ਪ੍ਰੋਬਲਮ ਅਗਲੀ ਸਾਈਡ ਤੇ ਲਿਆਓ ਲੈ ਲਓ ਜਲਦੀ ਪ੍ਰੇਅਰ ਸ਼ੁਰੂ ਕਰੋ ਪ੍ਰੇਅਰ ਸ਼ੁਰੂ ਕਰੋ ਪ੍ਰੇਅਰ ਸ਼ੁਰੂ ਕਰੋ ਜਲਦੀ ਜਲਦੀ 5 ਮਿੰਟ ਰਹਿ ਗਏ 5 ਮਿੰਟ 5 ਮਿੰਟ ਸੰਧਨਾ ਖਲਕ ਸੰਧਨਾ ਮੇਰੀ ਵੀ ਨੋ ਲਿਖਣਾ ਨਾ ਬਲੇ ਲਿਖਿਆ ਦੇ ਲੈ ਸੁਣਨਾ ਨਾ ਬਾ ਐਸੀ ਲੇਡੀ ਇਸ ਜਗ੍ਹਾ ਤੇ ਦੇਖ ਰਿਹਾ ਜਿਨ੍ਹਾਂ ਦੇ ਬੋਡੀ ਦੇ ਉੱਪਰ ਨੀਲ ਪੈਂਦੇ ਨੇ ਨੀਲ ਪੈਂਦੇ ਨੇ ਬੋਡੀ ਦੇ ਉੱਪਰ ਨੀਲ ਪੈਂਦੇ ਨੇ ਸ਼ੈਤਾਨ ਉਹਨਾਂ ਦੀ ਬੋਡੀ ਦੇ ਉੱਪਰ ਉਹਨਾਂ ਦੇ ਸਰੀਰ ਦੇ ਉੱਪਰ ਨੀਲ ਪਾਉਂਦਾ ਜਿਹੜਾ ਅਗਲੀ ਸਾਈਡ ਤੇ ਆਉਂ ਅੱਗੇ ਅੱਗੇ ਜਿਨ੍ਹਾਂ ਦੀ ਬੋਡੀ ਤੇ ਨੀਲ ਪੈਂਦੇ ਨੇ ਨੀਲ ਦਾਗ ਲੱਗਦੇ ਨੇ ਅੱਗੇ ਅੱਗੇ ਇਹ ਜਗ੍ਹਾ ਤੇ ਖੜੇ ਹੋ ਜਾਓ ਤੁਸੀਂ ਅੱਗੇ ਆਓ ਸਿਸਟਰ ਤੁਹਾਡੇ ਵੀ ਪੈਂਦੇ ਨੇ ਇਹ ਕਿਸ ਲਈ ਹੱਥ ਖੜਾ ਕਰਦੇ ਕਿਤੇ ਪੈਂਦੇ ਨੇ ਜਿਹਦੀ ਬੋਡੀ ਉੱਪਰ ਨੀਲ ਪੈਂਦੇ ਰਾਤ ਦੇ ਸਮੇਂ ਦੁਸ਼ਟ ਆਤਮਾ ਗਲਤ ਹਰਕਤ ਕਰਦਾ ਮੈਂ ਕਿਹਾ ਫ੍ਰੀ ਆ नील पेंदे ने और जादू टोना मंडली विच प्रभु जी कह रहे कि बहुत जणा नु खवाया गया वा उन्हां दे उपर बंधन आ कि उह हाथ चुकना नहीं चाहुंदे डरदे ने शर्माउंदे ने प्रभु जी कह रहे कि 12 साल की रोकण दे वाला रोग किसी लेडी नूं इह जगह ते आ लंबे समय तो ब्लड नहीं रुक रहा कोई सिस्टर इह जगह ते आ उह आ नहीं रही मैं बार बार जो कह रहा वा कोई लेडी आ उहदी ब्लीडिंग रुकदी नहीं लंबे समय तो उहदी ब्लीडिंग रुक नहीं रही जिहड़ी वी हथ खड़ा करके अगली साइड ते आई किहनूं ब्लीडिंग हो रही है जिहड़ी वी आ भैन अगली साइड ते आवे क्योंकि वेखो जे तुसीं अज लगाओगे तुसीं बड़ा बीमारी च फसे रहोगे एक सिस्टर आ गई है एक होर भी सिस्टर आ ਕੋ ਹੋਰ ਵੀ ਆ ਅਗਲੀ ਸਾਈਡ ਤੇ ਖੜੇ ਹੋ ਰਹੇ ਸਿਸਟਰ ਪਰਲੀ ਸਾਈਡ ਨੂੰ ਮੂਵ ਕਰੋ ਤੁਸੀਂ ਪਰਲੀ ਸਟੇਜ ਵਾਲੀ ਸਾਈਡ ਨੂੰ ਇਹ ਮੀਟਿੰਗ ਚੱਲੇਗੀ ਤੁਸੀਂ ਪੂਰੀ ਰਾਤ ਨੀਂਦ ਨਹੀਂ ਤੁਹਾਨੂੰ ਆਏਗੀ ਮੈਨੂੰ ਪ੍ਰਭੂ ਜੀ ਕਹਿ ਰਹੇ ਕਿ ਦੂਸਰੀ ਮੀਟਿੰਗ ਬਹੁਤ ਜਲਦ ਫੇਰ ਕਰਾਉਣ ਵਾਸਤੇ ਜਾ ਰਹੇ ਨੇ ਤਾਰੀਫ ਕਰੋ ਜ਼ੋਰ ਦੀ ਆਮੀਨ ਪ੍ਰਭੂ ਜੀ ਕਹਿ ਰਹੇ ਕਿ ਬਹੁਤ ਸਾਰੀਆਂ ਸਿਸਟਰਾਂ ਜਗ੍ਹਾ ਤੇ ਆ ਜਿਨ੍ਹਾਂ ਨੂੰ ਸੌਣ ਦੇ ਸਮੇਂ ਇਦਾਂ ਲੱਗਦਾ ਵਾ ਕਿ ਸਾਡੇ ਨਾਲ ਕੋਈ ਗੱਲਾਂ ਕਰਦਾ ਸੁਪਨੇ ਦੇ ਵਿੱਚ ਕੋਈ ਸਾਡੇ ਨਾਲ ਗੱਲ ਕਰਦਾ ਪ੍ਰਭੂ ਜੀ ਕਹਿ ਰਹੇ ਕਿ ਉਹ ਆਵਾਜ਼ ਤੁਹਾਡੇ ਕੰਨਾਂ 'ਚ ਪੈਂਦੀ ਆ ਪ੍ਰਭੂ ਜੀ ਕਹਿ ਰਹੇ ਕਿ ਉਹ ਦੁਸ਼ਟ ਦੀ ਆਵਾਜ਼ ਜਿਹੜੀ ਤੁਹਾਡੇ ਕੰਨਾਂ ਵਿੱਚ ਆਉਂਦੀ ਆ ਕੰਨਾਂ ਵਿੱਚ ਆਵਾਜ਼ਾਂ ਪੈਂਦੀ ਅਗਲੀ ਸਾਈਡ ਤੇ ਉਹ ਜਿਨ੍ਹਾਂ ਦੇ ਕੰਨਾਂ 'ਚ ਆਵਾਜ਼ਾਂ ਊਟ ਪਟਾਂਗ ਆਵਾਜ਼ਾਂ ਜਿਨ੍ਹਾਂ ਨੂੰ ਮਰਨ ਦੀ ਧਮਕੀ ਦਿੰਦਾ ਵਾ ਤੇਰੇ ਘਰ ਵਿੱਚ ਇੱਦਾਂ ਆ ਜਾਣਾ ਹੀ ਤੇਰੇ ਘਰ 'ਚ ਮੌਤ ਹੋ ਜਾਣੀ ਹੈ ਤੂੰ ਮਰ ਜਾਣਾ ਹੈ ਤੂੰ ਬਚਣਾ ਨਹੀਂ ਆ ਔਰ ਜਾਣੀਆਂ ਪਛਾਣੀਆਂ ਆਵਾਜ਼ਾਂ ਜਿਹੜੀਆਂ ਪਿੱਛੋਂ ਵੱਜਦੀਆਂ ਪਿੱਛੋਂ ਆਵਾਜ਼ਾਂ ਪੈਂਦੀਆਂ ਕਿਹਨੂੰ ਪੈਂਦੀ ਹੈ ਜਿਹੜੇ ਵੀ ਅਗਲੀ ਸਾਈਡ ਤੇ ਇੱਕ ਆ ਰਿਹਾ ਅਜੇ ਬਹੁਤ ਸਾਰੇ ਨੇ ਦਿਮਾਗ ਫੜਿਆ ਦੁਸ਼ਟ ਨੇ ਪਤਾ ਨਹੀਂ ਲੱਗ ਰਿਹਾ ਪ੍ਰੋਫੈਸੀ ਕਿਹਦੀ ਹੋ ਰਹੀ ਆ
लेफ्ट और राइट जिन्हें दर्द दिया गली दी प्रॉब्लम गिल्टियां पत्रियां प्रभु जी कह रहे कि चेक करो अपनी बॉडी ने चेक करते जाओ चेक करो जो तुसी नहीं जो तुसी कर दो है जो नहीं सी कर सकती घूम के देखो चेक करके देखो अपने लेफ्ट और राइट तुमो सारी दोनों सेटा अपनी बॉडी ने चेक करके देखो जो कमर दी दर्द सी जो भी तुम प्रॉब्लम सी चेक करो तुसी फ्री ते अगली साइड ते आ सकते मैं प्रेयर फिर शुरू कर लगा सब शुरू करो प्रेयर प्रेयर दे ने जो दुष्ट बाहर निकलेगा प्रेयर शुरू करो right on fire sabha de jode nu vakdao nichar sabha de rishte aage naal sann aage de naal sann holy ghost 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 free free लगातार अपने घर भी फायर प्रेयर इस तरह करो गुस्से दुष्ट आत्मा अपने बच्चों वास्ते प्रेयर करो अपनी पर्सनल प्रेयर करो शैतान रो रहा वा वो देख रहा भी इस तरह आने के लिए नई चीजा सारी इन्होंने सिखाती है वा लंबे नवाड़ा हाथ के दी बॉडी में छट के जा रहा वा के दे नला नु पकड़े लंबे नौ हाथ काले रंग दा हाथ ते नौ नेल जड़े लंबे आ आखरी पर फैसी कर प्रभु जी कह रहे के चा वसा जोन के रेडे लोग रिसीव कर गए आमी प्रभु जी कह रहे कोई जगह तो कोई भैन आ उहदा बच्चा नू बार बार परेशान करता वा नशे की कहना लत में फस चुका वा मैनो नशे वास्ते कि सिस्टर अगली साइड ते लैके आओ मेरा घर वाला भी है नहीं ते मैं की कहना ये नशा खा के ते सतौंदा नाल मेरी नौं नु भी सतौंदा मैनु भी किन्ने लोगों ने सुनिया मैनु नहीं मिली भैन चक चक होयो कबली लिखा हे सोने वाले जाग दे मुर्दियां विचो तारीफ करो जीवित चर्च के वास्ते आमीन जिन्हें लोग पहले शक कैस मिनिस्ट्री देते हैं जिन्हें मर्जी में मिल सकते हैं अलगे जिन्हों डाउट दे शक क्या मैं तो लेकिन इस पर लगली सर्दी ले गया उस सिस्टर नो इधर आओ ली सर्दी उस सिस्टर कितनी देर तो ये प्रॉब्लम चल रही है तुसी मैंने मिले नहीं तुसी कितों आए रे कितों दे रहने वाले थे ਤੁਸੀਂ ਉਧਰ ਨੂੰ ਦੇਖੋ ਪਰਲੀ ਸਾਈਡ ਨੂੰ ਮੈਂ ਇੱਕ ਦੋ ਹalleluya haleluya ਕਿੰਨੇ ਲੋਕਾਂ ਨੇ ਸੁਣਿਆ ਕੋਈ ਸਿਸਟਰ ਇਹ ਜਗ੍ਹਾ ਦੀ ਆ ਉਹ ਆਪਣੇ ਬੱਚੇ ਤੋਂ ਬਹੁਤ ਪਰੇਸ਼ਾਨ ਆ ਉਹਨੂੰ ਨਸ਼ਾ ਬਾਰ-ਬਾਰ ਮੰਗਦਾ ਤੇ ਉਹਨੂੰ ਪਰੇਸ਼ਾਨ ਕੀ ਆ ਮੈਨੂੰ ਬਿਆਨ ਨਹੀਂ ਦੱਸਿਆ ਨਹੀਂ ਮੈਨੂੰ ਪਤਾ ਨਹੀਂ ਆਈ ਵੀ ਕਿੱਥੋਂ ਆ ਪਰ ਖੁਦਾ ਦਾ ਆਤਮਾ ਮੈਨੂੰ ਦੱਸ ਰਿਹਾ ਆਈ ਬੰਜੀਠਿਓਂ ਆਏ ਜੋ ਆ ਪਹਿਲੀ ਵਾਰ ਹੀ ਆਏ ਆ आमीन किने लोग विश्वास करते प्रभु जी ये जगह दे आ प्रभु जी कह रहे कि जिन्हां दे रिश्ते हुंदे ते छुट जांदे सी ओ ब्लेस हो चुके ने आमीन बोलो आमीन आगे तो प्रभु जी कह रहे कि रिश्ता नहीं छुटेगा ए पकड़ो आमीन आत्मा दी ओट किने लोग पढ़दे ने कली आत्मा अंदियोट नहीं बढ़नी प्रभु जी कह रहे कि एक जबूर तो लैके 150 जबूर तक तुसी उनु पढ़ दे जो सारी प्रेरणा नु
प्रभु जी कह रहे कि जिन्हें लोग प्रेरणा करेंगे जिस तरह मेरा दास घोषणा कर दो भी करेंगे मंडली में कोई प्रभु जी कह रहे कि बहुत ज्यादा हैरान हो रहा वा ये बंदा गलत तरीके दे नाल कुछ कर रहा वा प्रभु जी मेरे दास रहे कि तेरे दिल च जो चल रहा तू मेनू बेल आण के मैं तेरे वचन द्वारा क्लियर करूंगा मैं नहीं जानता कौन है आमीन सब अपने सिरा हाथ रखो सब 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 कोई रह ना जावे जो पिछों तो लैके बिल्कुल एंड तक नेड़े प्रभु दी मसूरी एंड तक आ जेडे लोग इंटरनेट गलत तरीके दे नाल चलाउंदे ने बुरियां और अश्लील फिल्मां देखदे ने मैं यीशु दे नाम दे जना दुष्ट आत्मा नूं रिलीज करदा फायर उनां दे उपर release fire release fire ਕੰਮ ਦੀ ਬਰਬਾਦੀ ਹੋ ਰਹੀ ਹੈ ਪ੍ਰਭੂ ਜੀ ਕਹਿੰਦੇ ਘਰ ਦੀ ਬਰਬਾਦੀ ਹੋ ਰਹੀ ਹੈ ਕੋਈ ਬਾਨੇ ਮਾਰਦੇ ਬੱਚੇ ਜਿਹੜੇ ਕੰਮ ਨਹੀਂ ਕਰਦੇ ਉਹਨਾਂ ਦੇ ਵਾਸਤੇ ਘੋਸ਼ਣਾ ਹੱਥ ਖੜੇ ਕਰੋ ਸ਼ੂ ਉਹਨਾਂ ਨੂੰ ਆਤਮਾ ਦੇ ਵਿੱਚ ਕਿ ਪ੍ਰਭੂ ਉਹ ਬੱਚਾ ਮੇਰਾ ਕੰਮ ਤੇ ਜਾਏ ਜੋਬ ਤੇ ਜਾਏ ਔਰ ਲੰਬੇ ਸਮੇਂ ਦੇ ਜੋ ਘਰ ਦੇ ਵਿੱਚ ਜਿਹੜੀਆਂ ਚੀਜ਼ਾਂ ਮੇਰੇ ਘਰ ਚ ਭੇਜੀਆਂ ਅੱਜ ਮੈਂ ਤੁਹਾਡੇ ਸਵਰਗ ਦੂਤਾਂ ਨੂੰ ਬੁਲਾਉਣੀ ਹੈ ਜਗ੍ਹਾ ਤੇ ਅੱਗ ਦੇ ਸੰਗਲ ਲੈ ਕੇ ਜੋ ਮੇਰੇ ਘਰ ਜਾਦੂ ਟੋਣਾ ਇਲਮ ਕਲਾਮਾਂ ਭੇਜੀਆਂ ਅੱਜ ਸਵਰਗ ਦੂਤ ਅੱਗ ਦੇ ਨਾਲ ਘੁੱਟ ਘੁੱਟ ਕੇ ਸ਼ੈਤਾਨੀ ਆਤਮਾ ਨੂੰ ਬਾਹਰ ਕਰਨ ਜਿਨ੍ਹਾਂ ਦੇ ਪਤੀ ਚਰਚ ਨਹੀਂ ਜਾਂਦੇ ਉਹ ਤੋਂ ਰੋਕਦੇ ਅੱਜ ਉਹਨਾਂ ਲਈ ਆਵਾਜ਼ ਆ ਪ੍ਰਭੂ ਜੀ ਕਹਿ ਰਹੇ ਕੋ ਸਫੇਦ ਪਾਣੀ ਤੋਂ ਠੀਕ ਹੋ ਰਿਹਾ ਕਿਹਨੂੰ ਸਫੇਦ ਪਾਣੀ ਪੈਂਦਾ ਸੀ ਉਹ ਠੀਕ ਹੋ ਰਿਹਾ ਲੱਕ ਦੀ ਹੱਡੀ ਖੁਰਦੀ ਸੀ ਫ੍ਰੀ ਹੋ ਰਹੇ ਨੇ ਰਿਸੀਵ ਕਰਦੇ ਜਾਓ ਆਪਣੇ ਸਿਰ ਤੇ ਤੇ ਆਮੀਨ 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 ਤਾਂ ਤੁਸੀਂ ਆਮੀਨ ਬੋਲੋਗੇ ਤੁਸੀਂ ਫ੍ਰੀ ਹੋਗੇ ਮਾਈਗ੍ਰੇਨ ਦੇ ਰੋਗੀ ਚੰਗੇ ਹੋ ਰਹੇ ਨੇ ਮਾਈਗ੍ਰੇਨ ਦੇ ਰੋਗੀ ਚੰਗੇ ਹੋ ਰਹੇ ਨੇ ਮਾਈਗ੍ਰੇਨ ਦੇ ਰੋਗੀ ਚੰਗੇ ਹੋ ਰਹੇ ਨੇ ਜਿਹਨਾਂ ਦੇ ਪਤੀ ਨਸ਼ਾ ਕਰਦੇ ਆ ਬੱਚੇ ਜੂਆ ਖੇਲਦੇ ਆ ਗਲਤ ਸੁਸਾਇਟੀ ਦੇ ਵਿੱਚ ਮੈਂ ਕਸ਼ੂ ਉਹਨਾਂ ਨੂੰ ਪ੍ਰਭੂ ਜੀ ਕਹਿ ਰਹੇ ਕਿ ਮੈਂ ਐਸੀਆਂ ਭੈਣਾਂ ਦੇਖ ਰਿਹਾ ਜਿਨ੍ਹਾਂ ਦੇ ਕੋਲ ਬੇਬੀ ਨਹੀਂ ਆ ਵਾਸਤੇ ਵਾਜਾ ਕੇ ਆਪਣੇ ਪੇਟ ਤੇ ਹੱਥ ਰੱਖੋ ਜਿਨ੍ਹਾਂ ਕੋਲ ਬੱਚੇ ਨਹੀਂ ਆਪਣੇ ਪੇਟ ਤੇ ਹੱਥ ਰੱਖੋ ਜਿਨ੍ਹਾਂ ਕੋਲ ਬੱਚੇ ਨਹੀਂ ਆ ਜਿਨ੍ਹਾਂ ਕੋਲ ਬੇਬੀ ਨਹੀਂ ਆਪਣੇ ਪੇਟ ਤੇ ਹੱਥ ਰੱਖੋ ਪ੍ਰਭੂ ਜੀ ਕਹਿ ਰਹੇ ਕਿ ਉਹ ਮੰਡਲੀ ਆ ਜੋ ਬੋਲਦੀ ਆ ਹੁੰਦਾ ਵਾ ਮੈਂ ਪ੍ਰੇਅਰ ਕਰਾਂਗਾ ਤੁਸੀਂ ਹਿੱਲੀ ਹੈਂਡ ਕਰੋ ਆਜੋ ਆਜੋ ਹੱਥ ਰੱਖੋ ਜਿਹੜੇ ਵੀ ਬਿਮਾਰ ਨੇ ਕੰਨ ਚੈੱਕ ਕਰੋ ਜਿਹਨਾਂ ਨੂੰ ਕੰਨਾਂ ਤੋਂ ਘੱਟ ਸੁਣਾਈ ਦਿੰਦਾ ਉਹ ਪਿਛਲੀ ਸਾਈਡ ਤੇ ਹਾਂ ਹਾਂ ਆਇਲ ਲਗਾਇਆ ਆਇਲ ਪਾਇਆ ਤੁਹਾਨੂੰ ਕੀ ਪ੍ਰੋਬਲਮ ਸਿਸਟਰ ਅੱਗੇ ਆਓ ਅੱਗੇ ਆਓ ਖਾਰਸ਼ ਬੜੀ ਹੁੰਦੀ ਸੀ ਉਹ ਨਾ ਦਰਦ ਵੀ ਬੜੇ ਹੁੰਦੇ ਸੀ ਕੰਨ ਤੇ ਥੋੜਾ ਠੀਕ ਹੈ ਹੁਣ ਬਿਲਕੁਲ ਚੈੱਕ ਕਰੋ ਜ਼ੋਰ ਦੀ ਹੁਣ ਆ ਗਿਆ ਖਾਰਸ਼ ਕੰਨਾਂ ਤੋਂ ਪੂਰਾ ਸੁਣਾਈ ਦਿੰਦਾ ਹੀ ਹਾਂਜੀ ਹੁਣ ਖਾਰਿਸ਼ ਹੈਗੀ ਆ ਪ੍ਰੋਬਲਮ ਹੈ ਕਿੰਨੀ ਕਿੰਨੀ ਖਾਰਿਸ਼ ਲੈਂਦੀ ਸੀ ਜਦੋਂ ਦੀ ਮੇਰੀ ਬੜੀ ਬੇਟੀ ਹੋਈ ਸੀ ਨਾ ਕਿੰਨੇ ਚਿਰ ਤੋਂ ਅਬ ਤੋਂ 10 ਸਾਲ ਕੀ ਹੋ ਗਈ ਹੈ ਤਾਂ ਉਹ ਮੇਰੇ ਕੰਨਾਂ ਵਿੱਚ ਖਾਰਿਸ਼ ਹੋਣੇ ਲੱਗੀ ਹੈ ਹਾਂ ਤਾਂ ਬੜੇ ਪ੍ਰੇਸ਼ਨ ਸੀ ਨਾ ਮੇਰੀ ਬੜੀ ਬੇਟੀ ਤਾਂ ਬਾਅਦ ਮੈਂ ਛੋਟੀ ਵੀ ਹੋਈ ਸੀ
ਤੋਂ ਉਸ ਤੋਂ ਬਾਅਦ ਲੰਬੇ ਸਮੇਂ ਤੋਂ ਪ੍ਰੋਬਲਮ ਸੋ ਤੁਸੀਂ ਬਿਲਕੁਲ ਫ੍ਰੀ ਜੀ ਤਾਰੀਫ ਕਰੋ ਜ਼ੋਰ ਦੀ ਅਗੇ ਨੈਕਸਟ ਤੁਸੀਂ ਦੂਜੀ ਸਾਈਡ ਤੇ ਚਲੇ ਜਾਓ ਦੂਸਰੀ ਸਾਈਡ ਕਾ ਚੈੱਕ ਕਰੋ ਬਲੈਂਡਰ ਮਟਰੀਸ਼ ਕੋ ਮੋਚੇ ਨੋ ਕੰਨਾਂ ਤੋਂ ਘੱਟ ਸੁਣਾਈ ਦੇਦਾ ਚੈੱਕ ਕਰੋ ਤੁਹਾਡਾ ਕੰਮ ਹੈ ਚੈੱਕ ਕਰਨਾ ਅੱਜ ਮੀਟਿੰਗ ਸਪੈਸ਼ਲ ਮੀਟਿੰਗ ਹੈ ਉਹ ਆਮ ਮੀਟਿੰਗ ਨਹੀਂ ਹੈਗੀ ਮੇਰੀ ਕੋਈ ਵੀ ਮੀਟਿੰਗ ਆਮ ਨਹੀਂ ਦੀ ਤੁਹਾਨੂੰ ਮਦਦ ਭਾਵੇਂ ਬੁੱਧਵਾਰ ਹੋਵੇ ਤੇ ਭਾਵੇਂ ਸੰਡੇ ਹੋਵੇ ਜਿਹੜਾ ਦੜ ਚਮਤਕਾਰ ਜਿਹੜਾ ਦੜ ਵਚਨ ਹੋਰ ਜਿਹੜਾ ਦੜ ਫਾਇਰ ਪ੍ਰੇਮ ਇਫਸੀਆ 5:18 ਚ ਲਿਖਿਆ ਕਿ ਮੈਂ ਨਾਲ ਮਸਤ ਕੀ ਲਿਖਿਆ ਪ੍ਰਭੂ ਜੀ ਮੈਨੂੰ ਦੱਸ ਦੇ ਕੇ ਬੋਲ ਕਿ ਮੈਂ ਨਾਲ ਮਸਤ ਜਿਹਦੇ ਵਿੱਚ ਲੁੱਚਪੁਣਾ ਪ੍ਰਭੂ ਜੀ ਕਹਿ ਰਹੇ ਕਿ ਜਪੂਰ ਔਰ ਭਜਨ ਗਾ ਕੇ ਪਰਮੇਸ਼ਰ ਵਾਸਤੇ ਗਾਉਂਦੇ ਤੇ ਵਜਾਉਂਦੇ ਜ਼ੋਰ ਦੀ ਤਾਰੀਫ ਜ਼ੋਰ ਦੀ ਜ਼ੋਰ ਦੀ ਆਮੀਨ ਜਨਾਨੀ ਦੇ ਚੱਕਰ ਦੇ ਵਿੱਚ ਮੈਂ ਪੰਜਾਬੀ ਚ ਥੋੜਾ ਪੇਸ਼ ਕਰਾਂਗਾ ਪੰਜਾਬੀ ਪੇਸ਼ ਕਰਾਂਗਾ ਪ੍ਰਭੂ ਜੀ ਮੈਨੂੰ ਦੱਸ ਰਹੇ ਕਿ ਤੂੰ ਜਿੱਥੇ ਖੜਾ ਵਾ ਅੱਜ ਆਪਣਾ ਕਨਫੈਸ ਕਰ ਉਹ ਬੁਰਾ ਰਿਸ਼ਤਾ ਬੰਦ ਕਰ ਆਪਣੇ ਜੀਵਨ ਚੋਂ ਪ੍ਰਭੂ ਜੀ ਕਹਿ ਰਹੇ ਕਿ ਤੇਰੀ ਪਤਨੀ ਤੇਰੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਆ ਪਰ ਤੂੰ ਉਹਦਾ ਨਜਾਇਜ਼ ਫਾਇਦਾ ਉਠਾ ਰਿਹਾ ਜਿਹੜਾ ਵੀ ਆ ਪ੍ਰਭੂ ਜੀ ਕਹਿ ਰਹੇ ਕਿ ਉਹਨੂੰ ਕੁਝ ਛੱਡ ਦੇ ਮੈਂ ਤੇਰਾ ਨਾਮ ਲੈ ਕੇ ਪ੍ਰਭੂ ਜੀ ਕਹਿ ਰਹੇ ਕਿ ਪ੍ਰੋਫੈਸ ਹੀ ਕਰ ਸਕਦਾ ਪਰ ਮੈਂ ਤੇਰਾ ਨਾਮ ਨਹੀਂ ਲਵਾਂਗਾ ਤੂੰ ਸਿਰਫ ਆਪਣੇ ਆਪ ਹੀ ਉਸ ਗਲਤ ਰਿਸ਼ਤੇ ਨੂੰ ਛੱਡ ਉਹ ਜਿਹੜਾ ਵੀ ਆ ਆਮੀਨ ਕੰਨ ਦੀ ਹਾਂ ਅਗਲੀ ਸਾਈਡ ਤੇ ਸਿਸਟਰ ਕੀ ਪ੍ਰੋਬਲਮ ਤੁਹਾਨੂੰ ਮੈਨੂੰ ਕੱਟ ਸੁਣਾਈ ਦਿੰਦਾ ਹੁਣ ਸੁਣਦਾ ਹਾਂਜੀ ਕੰਨ ਕਿਹੜਾ ਕਿਹੜਾ ਕੱਟ ਸੁਣਾਈ ਦਿੰਦਾ ਕਿਹੜਾ ਇੱਕ ਮਿੰਟ ਬੀਬੀ ਨੂੰ 2 ਮਿੰਟ ਰੱਖੋ ਬੀਬੀ ਨੂੰ ਕਿਉਂ ਅਗਲੀ ਸਾਈਡ ਤੇ ਲੈ ਗਿਆ ਰੇ ਕਿਹੜਾ ਕੰਨ ਕੱਟ ਸੁਣਦਾ ਬੀਬੀ ਦੀ ਗਵਾਹੀ ਸੁਣਦਾ ਮੈਂ ਪਹਿਲੇ ਹਾਂ ਹਾਂਜੀ ਕਿਹੜਾ ਕੱਟ ਕਿੰਨੀ ਦੇਰ ਤੋਂ ਸੁਣਾਈ ਨਹੀਂ ਦਿੰਦਾ ਕਾਫੀ ਦੇਰ ਤੋਂ ਹੁਣ ਕੀ ਆਇਲ ਲਗਾਇਆ ਤੁਹਾਡੇ ਕੰਨਾਂ ਵਿੱਚ ਆਇਲ ਪਾਇਆ ਕੀ ਕੀਤਾ ਕਿ ਫਾਇਰ ਪ੍ਰੇਅਰ ਕੀਤੀ ਹੈ ਆਇਲ ਲਗਾਇਆ ਸੀ ਤੁਸੀਂ ਕੰਨਾਂ ਦੇ ਵਿੱਚ ਕਿੰਨੀ ਦੂਰ ਤੋਂ ਨਹੀਂ ਸੁਣ ਸਕਦੇ ਤੁਸੀਂ ਬੋਲੋ ਕਿੰਨੀ ਦੂਰ ਤੋਂ ਤੁਹਾਨੂੰ ਸੁਣਾਈ ਨਹੀਂ ਦਿੰਦਾ ਕਿਹੜਾ ਕੰਨ ਕਿਹੜਾ ਖੱਬੀ ਸਾਈਡ ਵਾਲਾ ਕੰਨ ਤੁਹਾਡਾ ਤੁਹਾਨੂੰ ਸੁਣਾਈ ਨਹੀਂ ਸੀ ਦਿੰਦਾ ਹੁਣ ਬਿਲਕੁਲ ਕੀ ਹੋ ਚੁੱਕਾ ਚੈੱਕ ਕਰੋ ਆਵਾਜ਼ ਆਉਂਦੀ ਹੈ ਇੱਕ ਬੰਦ ਕਰੋ ਤੁਸੀਂ ਕਹਿਣਾ ਪਿੱਛੋਂ ਬੋਲੋ ਖੁਦ ਤੋਂ ਬੋਲ ਥੋੜਾ ਰਾਜ ਨੀਚੇ ਘੱਟ ਬਾਜ ਕਰ ਤੂੰ ਤੇ ਪੂਰੀ ਬਾਜ ਸੁਣਾ ਬਿਲਕੁਲ ਹੋਰ ਜੀਰੋ ਤੂੰ ਬੋਲਣਾ ਨਾਲ ਜੇ ਤੇਰਾ ਪਤਾ ਹਾਲੇਲੂਯਾ ਤੂੰ ਬੋਲ ਰਾਜ ਹਾਲੇਲੂਯਾ ਹਾਲੇਲੂਯਾ ਤਾਰੀਫ ਕਰੋ ਜ਼ੋਰ ਸੇ ਕੰਨ ਦੇ ਰੋਗ ਜਾ ਚੁੱਕੇ ਨੇ ਕੰਨ ਦੀ ਪ੍ਰੋਬਲਮ ਹੀਲ ਹੋ ਚੁੱਕੀ ਆ ਅਨੈਂਟਿੰਗ ਆਇਲ ਲਗਾਤਾਰ ਮੇਰੇ ਲਈ ਚਰਚ ਵਿੱਚ ਅਨੈਂਟਿੰਗ ਆਇਲ ਮੀਟਿੰਗ ਚੱਲ ਰਹੀ ਆ ਅੱਜ ਅਨੈਂਟਿੰਗ ਆਇਲ ਦਾ ਅਭਿਸ਼ੇਕ ਤੁਸੀਂ ਇਹ ਜਗ੍ਹਾ ਤੇ ਦੇਖਿਆ ਇੱਕ ਟੈਸਟੀਮਨੀ ਹੋਰ ਲਿਓ ਅਗਲੀ ਸਾਈਡ ਤੇ ਜਿਹਨਾਂ ਨੂੰ ਕੰਨਾਂ ਤੋਂ ਘੱਟ ਸੁਣਾਈ ਦੇ ਹੋਰ ਕੌਣ ਹੈ ਐਕਸਪਰਟ ਦੇਖਦਾ ਬਾਬਾ ਜੀ ਦੇਖਣਾ ਜਦੋਂ ਹੈਲੇਲੂਯਾ ਬੋਲੇਗਾ ਤੁਸੀਂ ਆਵਾਜ਼ ਦੇਣੀ ਫਿਰ ਆਨੂੰ ਪਤਾ ਲੱਗੂ ਕਿ ਤੁਹਾਨੂੰ ਸੁਣਨਾ ਸ਼ੁਰੂ ਹੋ ਚੁੱਕਾ ਵਾ ਇੱਕ ਕੰਨ ਪੂਰਾ ਬੰਦ ਕਰ ਇਹਨੂੰ ਤੁਸੀਂ ਸਿਰਫ ਬੰਦ ਕਰੇ ਕੰਨ ਜਦੋਂ ਬ੍ਰਦਰ ਆਵਾਜ਼ ਦੇਗਾ ਤੁਹਾਡੇ ਕੰਨ ਨੇ ਉਸ ਆਵਾਜ਼ ਨੂੰ ਕੈਚ ਕਰਨਾ ਤੁਸੀਂ ਫਿਰ ਪਤਾ ਲੱਗੇਗਾ ਕਿ ਗੁੰਗੇ ਲੰਗੜੇ ਚੱਲਦੇ ਤੇ ਗੁੰਗੇ ਕੀ ਕਰਦੇ ਆ ਹਾਂ ਬੋਲੋ ਨਹੀਂ ਕਿਹੜਾ ਬੰਦ ਕਿਹੜਾ ਵਾ ਠੀਕ ਹੈ ਤੁਸੀਂ ਹੁਣ ਆਵਾਜ਼ ਨੂੰ ਸੁਣਨਾ ਜਦੋਂ ਤੁਹਾਡੇ ਆਵਾਜ਼ ਆਏਗੀ ਜਦੋਂ ਹੈਲੇਲੂਯਾ ਬੋਲੇਗਾ ਤੁਸੀਂ ਆਵਾਜ਼ ਨੂੰ ਪਹਿਚਾਨਣਾ ਤੇ ਹੈਲੇਲੂਯਾ ਬੋਲਣਾ ਇਹਨੂੰ ਛੱਡਦੇ ਹਾਂ ਇਹਨੂੰ ਛੱਡਦੇ ਹਾਂ ਹੁਣ ਚੈੱਕ ਕਰੋ ਤਾਰੀਫ ਕਰੋ ਜ਼ੋਰ ਦੀ ਆਮੀਨ ਸਮਾਂ ਬਹੁਤ ਜ਼ਿਆਦਾ ਲੱਗ ਰਿਹਾ ਪੂਰੀ ਰਾਤ ਲੰਘ ਜਾਣੀ ਇਹ ਨਹੀਂ ਕਦੀ ਮੁੱਕ ਸਕਦਾ ਕੰਮ
ਪੂਰੀ ਕਲੀਸੀਆ ਉੱਠ ਕੇ ਆ ਸਕਦੀ ਹੈ, ਪਰ ਮੈਂ ਕਿਹਾ ਕਿ ਸਮਾਂ ਸਾਰੇ ਲੋਕ ਪੂਰੀ ਰਾਤ ਨਹੀਂ ਜਾਗਣ ਵਾਲੇ, ਮੈਨੂੰ ਦੂਸਰੇ ਵੱਲ ਵੀ ਧਿਆਨ ਰਹਿਣਾ, ਵਾਰ ਵਾਰ ਘੜੀ ਵੀ ਵੇਖੀ ਜਾਣ ਡਿਆ, ਤੁਹਾਡੇ ਨਾਲ ਵੀ ਫੇਰਾ ਦੇ ਲਿਆ ਕਿ ਅੱਜ ਆਏ, ਅੱਜ ਬਹੁਤ ਸਾਰੇ ਲੋਕ ਬਿਮਾਰੀਆਂ ਤੋਂ ਫ੍ਰੀ ਹੋਣ, ਲੰਬੇ ਸਮੇਂ ਤੋਂ ਜਿਨ੍ਹਾਂ ਨੂੰ ਟੈਸਟੀਮਨੀ ਕਰੋ, ਇਹਨਾਂ ਨੂੰ ਕੀ ਪ੍ਰੋਬਲਮ ਹੈ, ਫਸਟ ਮੀਟਿੰਗ ਦੇਖੀ ਆ ਨਾ, ਬਸ ਸੰਡੇ ਵਿੱਚ ਆਓ, ਤੁਹਾਡੇ ਕੰਨ ਨੱਕ ਬਿਲਕੁਲ ਫ੍ਰੀ, ਕਿਉਂਕਿ ਸਮਾਂ ਥੋੜਾ ਵਾ, ਸਾਰੇ ਲੋਕ ਸਾਡੇ ਵੱਲ ਦੇਖ ਰਹੇ ਆ ਕਿ ਲੰਬਾ ਸਮਾਂ ਸਮਾਪਤ ਨਹੀਂ ਕਰ ਰਹੇ, ਕਿਉਂਕਿ ਸਾਰਿਆਂ ਦਾ ਸਾਡੇ ਵੱਲ ਧਿਆਨ ਆ, ਛੋਟੀਆਂ ਛੋਟੀਆਂ ਗੱਲਾਂ ਤੋਂ ਪ੍ਰਭੂ ਜੀ ਕਰਕੇ ਬਹੁਤ ਸਾਰੇ ਜਗਤ ਜਿਹਨਾਂ ਨੂੰ ਖਿੱਚ ਬੜੀ ਚੜ੍ਹਦੀ ਹੈ, ਗੁੱਸਾ ਬੜਾ ਚੜ੍ਹਦਾ ਵਾ, ਨਿੱਕੀ ਨਿੱਕੀ ਗੱਲ ਤੋਂ ਲੜਾਈ, ਪ੍ਰਭੂ ਜੀ ਕਹਿ ਰਹੇ ਕਿ ਉਹਨਾਂ ਦੇ ਵਾਸਤੇ ਆਵਾਜ਼ ਹੈ, ਮੇਰਾ ਨਾਈਟਿੰਗ ਓਇਲ ਦਿਓ, ਮੇਰੇ ਵਾਲਾ ਦਿਓ, ਮੇਰਾ ਰਿਪਲਾਈ ਕਰੋ, ਹਾਂ ਜਿਹੜੇ ਛੋਟੀ ਮੇਰੀ ਛੋਟੀ ਸ਼ੀਸ਼ੀ ਜਿਹੜੀ ਤੁਸੀਂ ਲੈ ਹੈਂਡ ਕਰੋ ਜੀ, ਜਿੰਨਾ ਅਗਲੀ ਸਾਈਡ ਤੇ ਹੱਥ ਰੱਖਾਉਣਾ ਉਹਨਾਂ ਦੇ ਸਾਡੇ ਪ੍ਰਭੂ ਦੇ ਨਾਂ ਸਾਰੇ ਹੱਥ ਰੱਖਣ, ਇੱਕ ਸਾਈਡ ਤੇ ਰਹੋ ਤੁਹਾਡੇ ਉੱਪਰ, ਜਿਹੜੀ ਇੰਨੀ ਅਗਲੀ ਸਾਈਡ ਤੇ ਹੱਥ ਰੱਖਿਆ ਜਾਵੇਗਾ, ਅਗਲੀ ਸਿਰਫ ਅਗਲੀ ਸਾਈਡ ਤੇ, ਆਮੀਨ ਆਮੀਨ ਆਮੀਨ। ਇੱਕ ਛੋਟਾ ਭਜਨ ਹੋਏਗਾ, ਉਸ ਤੋਂ ਬਾਅਦ ਲੈ ਹੈਂਡ ਹੋਏਗੀ, ਹੱਥ ਰੱਖੇ ਜਾਣਗੇ, ਉਸ ਤੋਂ ਬਾਅਦ ਆਪਾਂ ਸਭ ਜਾ ਰਹੇ ਹਾਂ, ਰਬਾਨੀ ਪ੍ਰੇਅਰ ਹੋਣ ਜਾ ਰਹੀ ਆ, ਆਪਾਂ ਸਭ ਜਾ ਰਹੇ ਹਾਂ, ਮੈਂ ਕੱਟਾਂਗਾ ਪੂਰੀ ਰਾਤ ਲੱਗ ਜਾਏਗੀ, ਪਰ ਸਮਾਂ ਆਜ਼ਾਦ ਨਹੀਂ ਤਾਂ 12 ਤੋਂ ਬਾਅਦ ਇਜਾਜ਼ਤ ਨਹੀਂ ਕਿ ਜ਼ਿਆਦਾ ਲੰਬਾ ਇਸ ਕੰਮ ਨੂੰ ਕਰ ਸਕੀ, ਕਿਉਂਕਿ ਅੱਜ ਵਿੱਚ ਸਾਰੇ ਫ੍ਰੀ ਨਹੀਂ ਕਰਾਂਗਾ, ਸੰਡੇ ਚਰਚ ਵਿੱਚ ਵੀ ਆਉਣਗੇ, ਲਗਾਤਾਰ ਚਰਚ 'ਚ ਆਉਣਗੇ, ਪ੍ਰੇਅਰ ਕਰਨਗੇ ਲਗਾਤਾਰ ਫ੍ਰੀ, ਤੁਹਾਡੇ ਬਾਬਾ ਜੀ ਕਰਨ, ਬਾਬੇ ਨੂੰ ਚੈੱਕ ਕਰਾਓ ਜੀ, ਹਲੇਲੂਯਾ, ਸੰਗਤ ਬਹੁ ਜੀ ਦਾ ਵੀ ਬਹਿ ਗਿਆ, ਸਾਰੀ ਸੰਗਤ ਨੂੰ ਤੇ ਸੰਤਾਂ ਨੂੰ ਧੰਨਵਾਦ ਕਰਦਾ ਇਸ ਮੀਟਿੰਗ ਦੇ ਵਿੱਚ ਕਿ ਜਿਨ੍ਹਾਂ ਨੇ ਇੰਨੀ ਮਰੀਜ਼ਵਾੜੀ ਰਾਜੀ ਕੀਤੀ ਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਸਾਡੇ ਕੰਨਾਂ ਨੂੰ ਵੀ ਠੀਕ ਕਰਤਾ ਪ੍ਰਭੂ ਤੋਂ ਵੀ, ਪ੍ਰਭੂ ਨੇ ਕੀਤਾ, ਹਾਂਜੀ ਤਾਰੀਫ ਕਰੋ ਸਰ, ਸਾਰਿਆਂ ਦਾ ਧੰਨਵਾਦ ਜੀ। ਇੱਕ ਭਜਨ ਇੱਕ ਆਪਾਂ ਸੌਂਗ ਗਾਉਣ ਵਾਸਤੇ ਜਾ ਰਹੇ ਹਾਂ, ਸਾਡੇ ਪ੍ਰਭੂ ਦੇ ਦਾਸ ਚਾਰੋ ਪ੍ਰਭੂ ਦੇ ਸੰਤ ਆਉਣਗੇ ਤੁਹਾਡੇ ਉੱਪਰ ਵੀ ਹੈਂਡ ਕਰਨਗੇ ਜਿਹੜੇ ਅੱਗੇ ਆ, ਸਿਰਫ ਉਹਨਾਂ ਦੇ ਸਿਰਫ ਅਗਲੀ ਸਾਈਡ ਤੇ ਇੱਕ ਰੱਸੀ ਲਗਾਓ, ਅਗਲੀ ਸਾਈਡ ਤੇ ਦੂਸਰੇ ਨਾ ਆਓ, ਬਸ ਲੈ ਹੈਂਡ ਹੋਏਗੀ, ਤੁਸੀਂ ਸਿਸਟਰ ਖੜੇ ਰਹੋ, ਬਲੈਕ ਵਾਲੇ, ਹਾਂ ਤੁਸੀਂ ਵੀ ਆ ਰਹੋ, ਤੁਸੀਂ ਵੀ ਸਿਸਟਰ ਖੜੇ ਰਹੋ ਆਪਣੀ ਜਗ੍ਹਾ ਤੇ, ਸਾਰੇ ਮਜੀਸ਼ੀਅਨ ਪਲੇ ਕਰੋ, ਆ ਰਾਤ ਨਾ ਨੀਚੇ ਰੱਖਣਾ, ਆਹ
ਪ੍ਰਭੂ ਕਹਿ ਰਹੇ ਕਿ ਜਗ੍ਹਾ ਜੋ ਕੋਈ ਪੈਣੇ ਹੁੰਦੇ ਬੱਚੇ ਸੱਪ ਖਾਂਦਾ ਸੀ, ਮਿਸ ਕੈਰੇਜ ਹੁੰਦੇ ਸੀ। ਕੋਈ ਇਹ ਜਗ੍ਹਾ ਤੇ ਸਿਸਟਰਾਂ ਤੇ ਮਿਸ ਕੈਰੇਜ ਹੁੰਦੇ ਸੀ, ਬੱਚੇ ਮਿਸ ਕੈਰੇਜ ਹੁੰਦੇ, ਜਿਹੜੀ ਭੈਣ ਆਪਣਾ ਹੱਥ ਹੀ ਲਾਓ। ਕੋਈ ਭੈਣ ਇਹ ਜਗ੍ਹਾ ਤੇ ਬੱਚੇ ਮਿਸ ਕੈਰੇਜ ਹੁੰਦੇ, ਮਿਸ ਕੈਰੇਜ ਚੌਥਾ ਪੰਜਵਾਂ ਮਹੀਨਾ ਉਹਦਾ ਖਰਾਬ ਹੁੰਦਾ ਸੀ, ਇਹ ਜਗ੍ਹਾ ਤੇ ਕਿਹੜੀ ਸਿਸਟਰ ਆ। ਕੋਈ ਭੈਣ ਇਹ ਜਗ੍ਹਾ ਤੇ ਚਾਹੇ ਪਿੱਛੇ ਜਿੱਤੇ ਵੀ ਆ, ਪ੍ਰਭੂ ਜੀ ਕਹਿ ਰਹੇ ਕਿ ਉਹਦੇ ਮਿਸ ਕੈਰੇਜ ਸ਼ੈਤਾਨ ਉਹਦੇ ਬੱਚਿਆਂ ਨੂੰ ਕਹਿੰਦਾ ਸੀ, ਸੱਪ ਉਹਨੂੰ ਦਿਖਾਈ ਦਿੰਦਾ। ਕੋਈ ਇਹ ਜਗ੍ਹਾ ਦੀ ਸਿਸਟਰ ਆ, ਕੋਈ ਸਿਸਟਰ ਇਹ ਜਗ੍ਹਾ ਤੇ ਆ, ਜਿਹੜੀ ਭੈਣ ਅੰਦਰ ਜਾ ਕੇ ਪੁੱਛੋ ਜਲਦੀ, ਮਿਸ ਕੈਰੇਜ ਹੁੰਦੇ, ਕੇਸ ਖਰਾਬ ਹੁੰਦੇ, ਕੇਸ ਖਰਾਬ ਹੁੰਦੇ ਆ। ਜਿਹੜੀ ਵੀ ਸਿਸਟਰ ਆ ਜਲਦੀ ਹੱਥ ਖੜਾ ਕਰੋ, ਫ੍ਰੀ ਹੋ ਰਹੀ ਆ, ਉਹਨੂੰ ਸੱਪ ਦਿਖਾਈ ਦੇਣਾ, ਉਸ ਤੋਂ ਬਾਅਦ ਉਹਦਾ ਕੇਸ ਖਰਾਬ ਹੁੰਦਾ, ਬੱਚਾ ਖਾਂਦਾ ਸ਼ਨਾਨ। ਸੱਪ ਉਹਨੇ ਦਿਖਾਈ ਦੇਣਾ, ਉਹਦਾ ਕੇਸ ਖਰਾਬ ਹੁੰਦਾ। ਕੋਈ ਭੈਣ ਜਗ੍ਹਾ ਦੇ ਮੈਂ ਬਾਰ ਬਾਰ ਤੀਸਰੀ ਵਾਰ ਵਾਜਦਾ, ਉਸ ਤੋਂ ਬਾਅਦ ਮੈਂ ਵਾਜ ਨਹੀਂ ਦੇਵਾਂਗਾ। ਜਿਹੜੀ ਵੀ ਭੈਣ ਉਹ ਫ੍ਰੀ ਨਹੀਂ ਹੋਈ, ਉਹਦੀ ਮਰਜ਼ੀ ਆ। ਆਮੀਨ ਆਮੀਨ। ਉਹ ਜਿਹੜੀ ਵੀ ਭੈਣ ਅਗਲੀ ਸਾਈਡ ਤੇ ਨਹੀਂ ਆਈ, ਉਹਨੂੰ ਸਭ ਵੀ ਦਿਖਾਈ ਦਿੰਦਾ, ਉਸ ਤੋਂ ਬਾਅਦ ਉਹਦਾ ਕੇਸ ਖਰਾਬ ਹੁੰਦਾ ਵਾ। ਪ੍ਰਭੂ ਕਹਿ ਰਹੇ ਕੋ ਸਿਸਟਰ ਵੇਰ ਕੇ ਤੋਂ ਆ, ਪ੍ਰਭੂ ਕਹਿ ਰਹੇ ਸਿਸਟਰ ਵੇਰ ਕੇ ਤੋਂ ਆ। ਤਾਰੀਫ ਕਰੋ ਜ਼ੋਰ ਦੀ। ਤੁਸੀਂ ਨਹੀਂ ਬੋਲਿਆ, ਪਵਿੱਤਰ ਆਤਮਾ ਨੇ ਮੈਨੂੰ ਬੋਲਿਆ, ਮੈਂ ਨਾਲ ਆਲੇ ਕੇ ਪਰਵੇਸੀ ਕਰ ਸਕਦਾ। ਆਮੀ ਇਹਨਾਂ ਭੈਣ ਦੇ ਉੱਪਰ ਲੇ ਹੈਂਡ ਕੀਤੀ ਹੈ, ਲੇ ਹੈਂਡ ਹੋਈ ਦੋਨੋਂ ਹਾਜ਼ਰ ਦੋਨੋਂ ਗਿਟਾਰ ਪਲੇਅਰ ਅਕਸਰ ਆਮੀ। ਹਲੇਲੂਯਾ। ਕਿੰਨੇ ਲੋਕ ਸੁਣਨਾ ਚਾਹੁੰਦੇ ਨੇ? ਇਸ ਸਿਸਟਰ ਦੀ ਮੈਨੂੰ ਆਵਾਜ਼ ਆ ਰਹੀ ਹੈ ਕਿ ਬੱਚੇ ਨੂੰ ਸ਼ੈਤਾਨ ਨੇ ਮਾਰਿਆ, ਮਿਸ ਕੈਰੇਜ ਹੁੰਦੇ ਆ, ਉਹਨਾਂ ਨੂੰ ਸੱਪ ਦਿਖਾਈ ਦਿੰਦਾ ਸੀ, ਔਰ ਪ੍ਰਭੂ ਨੇ ਬੋਲਿਆ ਕੋਈ ਸਿਸਟਰ ਵੇਰ ਕੇ ਦੋ ਆ। ਇਹ ਆਪਣੇ ਮੂੰਹ ਤੋਂ ਦੱਸੇਗੀ ਝੂਠ ਆ ਕੇ ਸੱਚ ਆ। ਇੱਕ ਮੈਕ ਤੋਂ ਸਿਸਟਰ ਸਾਰਿਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਵੀ ਜੈ ਮਸੀਹ ਦੀ। ਹਾਂਜੀ, ਜਦੋਂ ਮੇਰੇ ਬੇਟੇ ਹੁੰਦੇ ਆ ਮੈਨੂੰ ਪਹਿਲਾਂ ਸੱਪ ਦਿਖਾਈ ਦਿੰਦੇ ਆ, ਫਿਰ ਮੇਰੇ ਬੇਟੇ ਬੱਚੇ ਜਿਹੜੇ ਆ ਡੈਡ ਹੋ ਜਾਂਦੇ ਆ। ਕਿੰਨੇ ਲੋਕਾਂ ਨੇ ਸੁਣਿਆ? ਖੰਤ ਖੜੇ ਕਰੋ, ਹਜ਼ੂਰੀ ਪ੍ਰਭੂ ਦੀ ਆ, ਤੁਸੀਂ ਜਾ ਸਕਦੇ। ਪ੍ਰਭੂ ਅਜੇ ਵੀ ਸਟੇਜ ਉੱਪਰ ਆ, ਪ੍ਰਭੂ ਇਹ ਜਗ੍ਹਾ ਦੀ ਆ, ਗਈ ਨਹੀਂ ਆ। ਤੁਸੀਂ ਵਿਸ਼ਵਾਸ ਕਰੋ, ਮੈਂ ਕਿ ਕ੍ਰਿਸਚਨ ਕੌਮ ਦਾ ਬੰਦਾ ਵਾ, ਮੈਂ ਵਿਸ਼ਵਾਸ ਕਰਦਾ। ਮੈਂ ਆਪਣੀ ਟੈਸਟੀਮਨੀ ਨਹੀਂ ਦਿੱਤੀ ਮੈਂ ਕਿਸ ਤਰੀਕੇ ਨਾਲ ਮਸੀਹ ਦੇ ਵਿੱਚ ਆਇਆ। ਮੈਂ ਸਭ ਬੇਵਿਸ਼ਵਾਸਾ ਬੰਦਾ ਸੀ, ਮੈਂ ਸਿਆਣੇ ਦੇ ਯਕੀਨ ਕਰਨ ਵਾਲਾ ਬੰਦਾ ਸੀ ਵੀ ਪ੍ਰਭੂ ਕੁਛ ਨਹੀਂ ਆ। ਮੇਰੇ ਡੈਡੀ 35 ਸਾਲ ਤੋਂ ਸੇਵਕਾਈ ਦੇ ਵਿੱਚ ਆ, ਪਰ ਮੈਂ ਕਹਿੰਦਾ ਮੈਂ ਢੋਲਕੀਆਂ ਛਾਣੇ ਜੇ ਵਜਾਉਂਦੇ ਹੋ ਝੂਠ ਆ ਸਭ। ਪ੍ਰਭੂ ਨੇ ਕਿਹਾ ਪੁੱਤ ਹੁਣ ਜੁਰਗ ਕਰਵਾਵਾਂਗਾ ਸਾਰੇ ਕੰਮ। ਕਿੰਨੇ ਲੱਖ ਸੰਡੇ ਨੇ? 15 ਸਾਲ ਮੈਂ ਹੇਅਰ ਡਰੈਸਰ ਦਾ ਕੰਮ ਕੀਤਾ, ਔਰ ਸਭ ਤੋਂ ਗੰਦਾ ਜੀਵਨ ਮੇਰਾ ਸੀ। ਪ੍ਰਭੂ ਦੇ ਦਾਸਾਂ ਨੂੰ ਮਜ਼ਾਕ ਕਰਦਾ ਨਾ, ਔਰ ਅੱਗੇ ਪੱਕਾ ਲਾਗਾ ਪੱਕਾ ਜਮਾ ਦੇ ਕੀ ਕਹਿੰਦੇ, ਪਰ ਅੱਜ ਪ੍ਰਭੂ ਮੇਰੇ ਕੋਲੋਂ ਸਾਰਾ ਕੁਝ ਕੀ ਆ। ਮੈਂ ਕਿਹਾ ਜਿਹੜਾ ਮਜ਼ਾਕ ਕਰੇਗਾ ਉਹ ਵੀ ਇੱਦਾਂ ਹੀ ਬੋਲੇਗਾ। ਆਮੀ ਜੋ ਪਵਿੱਤਰ ਆਤਮਾ ਨੇ ਬੋਲਿਆ ਕਿ ਜਗ੍ਹਾ ਤੇ ਕੁਛ ਸਿਸਟਰ ਨੂੰ ਸਨੇਕ ਦਿਖਾਈ ਦਿੰਦੇ ਆ, ਉਸ ਤੋਂ ਬਾਅਦ ਇੱਕ ਮਿੰਟ ਫੜੋ, ਉਸ ਤੋਂ ਬਾਅਦ ਉਹਦੇ ਕੇਸ ਖਰਾਬ ਹੁੰਦੇ। ਕਿੰਨੇ ਕੇਸ ਸਿਸਟਰ ਤੇਰੇ ਖਰਾਬ ਹੋਏ ਆ? ਇਹ ਭੈਣ ਜੀ ਕਹਿ ਰਹੀ ਕਿ ਦੋ ਬੇਟੇ ਜਿਹੜੇ ਮੇਰੇ ਮਿਸ ਕੈਰੇਜ ਹੋਏ, ਕਿਨਵਾ ਕਿਨਵਾ ਮਹੀਨਾ ਖਰਾਬ ਹੁੰਦਾ ਸੀ। ਪਹਿਲੇ ਕੀ ਦੇਖਿਆ? ਸੁਪਨੇ ਤੁਹਾਨੂੰ ਸੱਪ ਦੇਖਦਾ ਸੀ, ਕੱਚੇ ਅੰਡੇ ਪੀਂਦਾ ਸੀ। ਕਿੰਨੇ ਲੋਕ ਸੁਣਦੇ ਨੇ? ਮੈਂ ਕਿਹਾ ਜਿਨ੍ਹਾਂ ਦੇ ਕੇਸ ਖਰਾਬ ਹੁੰਦੇ ਉਹਨਾਂ ਦੇ ਵਾਸਤੇ ਆਵਾਜ਼ ਆ ਕਿ ਤੁਸੀਂ 12:2 ਦੀ ਪ੍ਰੇਅਰ ਸ਼ੁਰੂ ਕਰੋ, ਜੋ ਪ੍ਰਭੂ ਦੇ ਦਾਸ ਨੇ ਜਗ੍ਹਾ ਤੇ ਬੋਲਿਆ ਕਿ 12:2 ਮਿਡ ਪ੍ਰੇਅਰ ਕਰਦਾ ਸੀ। ਕਿੰਨੇ ਲੋਕ ਮਿਡ ਪ੍ਰੇਅਰ ਕਰਨਗੇ? ਮੈਂ ਕਿਹਾ ਜਿਹੜੇ ਮਿਡ ਪ੍ਰੇਅਰ ਕਰਨਗੇ ਉਹ ਹਰ ਆਸ਼ੀਸ਼ ਲੈ ਪਾਉਣਗੇ। ਜਿਹੜੇ ਲੋਕ 12:2 ਦੀ ਪ੍ਰੇਅਰ ਕਰਨਗੇ, ਜਿਸ ਤਰ੍ਹਾਂ ਪ੍ਰਭੂ ਦਾ ਦਾਸ ਪ੍ਰੋਫੈਸੀ ਕਰਦਾ ਨਾਮ ਲੈ ਕੇ ਬੋਲਦਾ, ਉਸੇ ਤਰ੍ਹਾਂ ਫ੍ਰੀ। ਇੱਕ ਸਿਸਟਰ ਹੋਰ ਆ ਚੁੱਕੀ ਆ। ਆਮੀਨ। ਕਿੰਨੇ ਲੋਕ ਸੰਡੇ ਨੇ? 12:12 ਇਸ ਤੋਂ ਅੱਗੇ ਨਹੀਂ ਭਰਾ, ਬਸ ਮੈਂ ਆਮੀਨ ਬੋਲਦਾ, ਕਿਉਂਕਿ ਪ੍ਰਭੂ ਨੇ ਨਹੀਂ ਰੁਕਣਾ। ਆਮੀਨ, ਇਹ ਚੱਲਦਾ ਰਹਿਣਾ ਜੀ।
ਕੀ ਕਹਿੰਦੇ ਕੀ ਪ੍ਰੋਬਲਮ ਸਿਸਟਰ ਤੁਹਾਡੀ? ਹੈਲੋ ਹੈਲੋ ਆਮੀਨ। ਸੰਗਤ ਕਿਤੇ ਨਹੀਂ ਜਾਏਗੀ, ਇਹ ਜਾਣ ਵਾਲੇ ਨਹੀਂ ਹੈ, ਜਿਹੜੇ ਜਾਣ ਵਾਲੇ ਉਹ ਜਾ ਚੁੱਕੇ ਆ, ਜਾਣ ਵਾਲੇ ਜਾ ਚੁੱਕੇ ਪਰ ਇਹ ਨਹੀਂ ਜਾਣਗੇ। ਇਹ ਉਹ ਚਰਚ ਆ ਜਿਹੜਾ ਬਾਥ ਜਦੋਂ ਮੰਨ ਲਓ ਪਾਣੀ ਉੱਤੋਂ ਮੀਂਹ ਵਰਦਾ ਤਾਂ ਵੀ ਥੱਲੇ ਖਲੋਂਦੇ ਨੇ। ਕਿੰਨੇ ਲੋਕ ਦੇਖਦੇ ਨਾਕਲਾਂ ਦੀ ਮੀਟਿੰਗ? ਤੰਬੂਆਂ ਵਾਲੇ, ਅਬਰਾਹਮ ਨੇ ਪੂਰੀ ਲਾਈਫ ਤੰਬੂ ਵਿੱਚ ਰਿਹਾ, ਅਸੀਂ ਵੀ ਤੰਬੂਆਂ ਵਾਲੇ, ਸਾਡਾ ਬਡਾਲ ਤੰਬੂ ਦਾ ਵਾ। ਔਰ ਦੇਖੋ ਉਹ ਭੱਜਣ ਵਾਲੇ ਨਹੀਂ ਆ, ਨਾਕਲਾ ਚਰਚ ਦੇ ਲੋਕ ਪਾਣੀ ਦੇ ਵਿੱਚ ਖਲੋ ਕੇ ਮੀਟਿੰਗ ਵੇਖਣ ਵਾਲੇ, ਨੱਠਣ ਵਾਲੇ ਨਹੀਂ ਆ, ਸ਼ੈਤਾਨ ਨੂੰ ਨਡਾਉਣ ਵਾਲੇ ਨੇ। ਜ਼ੋਰ ਦੀ ਤਾਰੀਫ ਕਰੋ ਪ੍ਰਭੂ ਦੀ। ਆਪਣੇ ਕਰ ਬੰਦ ਰੱਖ। ਹੋਲੀ ਗੋਸ ਹੋਲੀ ਗੋਸ ਹੋਲੀ ਗੋਸ ਫਾਇਰ ਹੋਲੀ ਗੋਸ ਫਾਇਰ ਹੋਲੀ ਗੋਸ ਫਾਇਰ ਹੋਲੀ ਗੋਸ ਫਾਇਰ ਅਜੇ ਹੱਥ ਹੀ ਰੱਖਿਆ ਵਾ, ਹੱਥ ਹਿਲਾਇਆ ਨਹੀਂ ਆ, ਜੇ ਹਿੱਲ ਗਿਆ ਤਾਂ ਪੂਰੀ ਹਿੱਲ ਜਾਣੀ ਆ, ਇਸ ਕਰਕੇ ਮੇਰੇ ਕੋਲ ਹਿਲਾਉਂਦਾ ਡਿਆ ਨਹੀਂ ਆ। ਸਭ ਤਾਰੀਫ ਕਰੋ ਜ਼ੋਰ ਦੀ। ਸਭ ਆਪਣੇ ਸਿਰਾਂ ਤੇ ਹੱਥ ਰੱਖੋ ਜੀ, ਰਬਾਨੀ ਪ੍ਰੇਅਰ ਕਰਨ ਵਾਸਤੇ ਜਾ ਰਹੇ ਹਾਂ, ਕਿਉਂਕਿ ਘਰ ਵਾਲੇ ਦੀ ਆਵਾਜ਼ ਵੀ ਲੋਕੀ ਤੁਰੇ ਜਾਣਦੇ ਨੇ। ਆਮੀਨ। ਠੀਕ ਹੈ, ਤੁਸੀਂ ਸਭ ਆਪਣੀਆਂ ਕੰਨ ਬੰਦ ਕਰੋ, ਸਭ ਅਸੀਂ ਪ੍ਰੇਅਰ ਕਰਾਂਗੇ ਜਿਹੜੀ ਪ੍ਰਭੂ ਨੇ ਆਪਣੇ ਚੇਲਿਆਂ ਨੂੰ ਸਿਖਾਈ। ਆਏ ਸਾਡੇ ਬਾਪ, ਸਭ ਬੋਲੋ, ਆਏ ਸਾਡੇ ਬਾਪ ਤੂੰ ਜੋ ਸਮਾਨ ਤੇ ਹੈ, ਤੁਹਾਡਾ ਨਾਮ ਪਾਕ ਮੰਨਿਆ ਜਾਏ, ਤੁਹਾਡਾ ਰਾਜ ਆਏ, ਤੁਹਾਡੀ ਮਰਜ਼ੀ ਜਿਸ ਤਰ੍ਹਾਂ ਸਮਾਨ ਤੇ ਪੂਰੀ ਹੁੰਦੀ ਆ, ਜ਼ਮੀਨ ਤੇ ਪੂਰੀ ਹੋਵੇ। ਸਾਡੇ ਰੋਜ਼ ਦੀ ਰੋਟੀ ਆਸਨ ਦੇ, ਸਾਡੇ ਕਸੂਰ ਸਾਨੂੰ ਮਾਫ਼ ਕਰੇ ਜਿਸ ਤਰ੍ਹਾਂ ਅਸੀਂ ਆਪਣੇ ਕਸੂਰਵਾਰਾਂ ਨੂੰ ਮਾਫ਼ ਕਰਦੇ ਹਾਂ। ਸਾਨੂੰ ਜਮੈਚ ਨਾ ਪਾਏ, ਸੋਬਰਾਈ ਤੋਂ ਬਚਾਏ, ਕਿਉਂਕਿ ਬਾਦਸ਼ਾਹ ਕੁਦਰਤ ਜਲਾਲ ਹਮੇਸ਼ਾ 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 ਤੱਕ ਤੁਹਾਡਾ ਹੈ। ਆਮੀਨ ਆਮੀਨ ਆਮੀਨ। ਆਪਣੀ ਅੱਖਾਂ ਬੰਦ ਰੱਖੋ, ਕਲਮਾ ਬਰਕਾਤ ਸਾਡੇ ਆਤਮਿਕ ਪਿਤਾ ਕਰਨਗੇ। ਖੁਦਾ ਬਾਪ ਦੀ ਮੁਹੱਬਤ, ਪਾਕ ਰੂਹ ਦੀ ਰਫਾਕਤ ਤੋਂ ਸ਼ਰਾਕਤ ਹੁਣ ਤੋਂ ਲੈ ਕੇ ਸਾਡੇ ਸਾਰਿਆਂ ਨਾਲ, ਇਸ ਘਰ ਦੇ ਨਾਲ, ਇਸ ਮੰਡੀ ਦੇ ਨਾਲ, ਪ੍ਰਭੂ ਤੁਹਾਡੇ ਮੁਕੱਦਸ ਲੋਕਾਂ ਦੇ ਨਾਲ, ਤੁਹਾਡੇ ਤਮਾਮ ਸੰਤਾਂ ਦੇ ਨਾਲ ਸਦਾਤਿਕ ਹੁੰਦੀ ਰਹੇ। ਆਮੀਨ ਆਮੀਨ ਆਮੀਨ। ਹਾਲੇਲੂਯਾ ਹਾਲੇਲੂਯਾ। ਸਭ ਹੱਥ ਚੜਾ ਕਰ ਬੋਲੋ ਹਾਲੇਲੂਯਾ।